कुर्बान कितने दिया गया जी, हैनमर स्प्रिंग जा रही है, तज बानी जा रही है साढ़े हैनमर स्प्रिंग। देखो बानी का फर्स्ट रिएक्शन, ये टाइम लगा था अपने हॉट न्यूज लैके जावे नहीं तो बारहों ही मुड़े आवेंगे, है ना भी बानी। नमस्ते एवरीवन एंड वेलकम बैक टू आवर चैनल। आज असं जा रहे हैं हैनमर स्प्रिंग। सवेर का साडा प्लैन सी अराउंड 7-7:30 साडा प्लैन बनया क्योंकि मौसम बहुत वधिया वा, और हैनमर असी 3-4 साल पहला ही गए सीगे ते असी सोचिया कि आज छुट्टी वाला दिन ना और मौसम वधिया वा ते क्यों ना हैनमर स्प्रिंग जाया जाए, थोड़ा रूट भी चेंज हो जाएगा क्योंकि लास्ट टाइम आप टेकापू गए सी और स्प्रिंगफील्ड गए सी सेम ही वे सीगा, तो इस बार थोड़ा डिफरेंट हो जाऊगा कि थोड़ा भी कुछ वधिया देखने को मिलेगा न्यू। से हेलो मम्मा। हेलो जी। एंड बानी अगेन अपने कैप्सूल दे विच आ, जदों असीं पहुंचांगे उसे तुहानू बानी नाल भी मिलावांगे। फिलहाल असीं पेट्रोल फिल करवावांगे कार दे विच ते उस तों बाद आपां अगे करना मिलांगे। असीं पहुंच गए हां पेट्रोल पंप बीपी स्टेशन। ए बीपी है ना? हाँ। अज पेट्रोल दा प्राइस आ $2.63। सेल्फ सर्विस। विक्रांत फिल करोगे पेट्रोल हुन? पहला सस्ता सी हुन ता बहुत ही महंगा है। हुन आपां एयरपोर्ट वाले रोड ते है ना? एयरपोर्ट वाला ही रोड आ वो लेफ्ट साइड है या एयरपोर्ट जो दिख रहा होवे? एसी क्राइस्टचर्च एयरपोर्ट। मामा जी आप 2 महीने बाद इतने आना पे। हाय। फिलहाल आप पहुंच रहे ने पेगासस टाउन जो कि एक क्यूट जा टाउन आ जो रस्ते दे विच आंदा। आप रुकांगे तो नहीं क्योंकि ऑलरेडी आप 1 बजे घरों तुरे सी अप्रोक्सीमेटली 1 बजे ते हैनमर आप 2:45 दे अराउंड पहुंचना आ, है ना? तो इस करके आप सोच रहे हैं कि टाउन्स च रुकन की बजाय जो कोई बिच कोई सिटिंग स्पेस हुई है फिर कुछ वधिया जिहा आया तो उत्थे रुकांगे, बट फिलहाल आप कंटिन्यू ही कर रहे हैं सफर। असी हुण एम्बल ही रुके आ, असी सोचा कि भी चिप्स वगैरह लै लईए, तां इत्थे सानूं गूलबस दिखे तां थोड़े जिहे लै के फिर आपां निकलदे दोबारा हैनमर स्प्रिंग नूं। स्नैकिंग टाइम। असीं हुण पहुंचे हुए आ एम्बरली, राइट? ते एम्बरली इन्हां ने वूल्सवर्थ तों थोड़े जे निबल्स ले आ ते आपां खावांगे टैंगी टमाटो। इधर देख लो कोई बर्फ नहीं कुछ नहीं। 2 दिन पहला असीं दूसरे डिस्ट्रिक्ट च सीगे, किस तरह पूरा वाइट सी, इधर सारा ग्रीन एंड ब्राउन। स्प्रिंग हजे आनी है, नहीं तो सारा ही ग्रीन ग्रीन होना सी, होर भी ज्यादा सोहना लगना सी। ये भी एक टाउन आ गया विच वाइकारी। हुण कितना रह गया हैनमर? 63 किलोमीटर। 63 पे आ वा अप्रोक्सीमेटली कदों पहुंचना आपां? 45 मिनट्स पूरे। ठीक। सीनरी बनाई हुई है ना, जिदा सच्ची पेंटिंग होंदी ना, जिदा आपां छोटे होंदे पेंटिंग्स बनांदे सीगे ते पेंटिंग्स पेंटिंग जी ना देख के बनदियां सी। सही। वाओ ब्यूटीफुल व्यूज सारे रस्ते दे विच। सामने वाले पहाड़ों के उत्ते सोहनी बर्फ पई है, मतलब थोड़ी थोड़ी पई हुई है, होपफुली अगे जाके सानू वधिया वधिया वाइट वाइट माउंटेन्स देखने को मिलन। इधर हैनमर स्प्रिंग अट्रैक्शंस वाली जिहड़ी हैगी आ जगह वो आ रही है, बेसिकली जिंदी जेट बोटिंग बंजी जंपिंग राफ्टिंग ये सारा कुछ इत्थे किया जाता है। अगे जाके आनी बस ऑलमोस्ट दे आ वाली प्लेस आ। ਅੱਗੇ ਜਾ ਕੇ ਆਣਾ ਹੁਣ ਬ੍ਰਿਜ ਜਿਹੜਾ ਬੰਜੀ ਜੰਪਿੰਗ ਵਾਲਾ ਆਣਾ। ਮੈਂ ਵੀ ਕੀਤੀ ਸੀਗੀ ਪਾਪਾ ਜੀ, ਯਾਦ ਆ ਜਦੋਂ ਤੁਸੀਂ ਆਏ ਸੀ 2017 15 ਤੇ 17 ਮੈਨੂੰ ਯਾਦ ਨਹੀਂ,
ਆ ਵਾਲੇ ਬ੍ਰਿਜ ਤਾਂ ਮੈਂ ਵੀ ਜੰਪਿੰਗ ਕੀਤੀ ਸੀਗੀ, ਬੰਜੀ ਜੰਪਿੰਗ, ਬਹੁਤ ਹੀ ਜ਼ਿਆਦਾ ਸਰੀਅਲ ਐਕਸਪੀਰੀਅੰਸ ਸੀ। ਹਾਂਜੀ ਬਾਬਾ ਜੀ ਹਜੇ ਵੀ ਕਰਾਉਂਦੇ ਆ, ਬਹੁਤ ਮਜ਼ੇਦਾਰ ਐਕਸਪੀਰੀਅੰਸ ਸੀ, ਬਟ ਹੁਣ ਨਹੀਂ ਹਿੰਮਤ ਹੈਗੀ ਕਿ ਦੁਬਾਰਾ ਬੰਜੀ ਜੰਪਿੰਗ ਕੀਤੀ ਜਾਏ। ਮੇ ਬੀ ਇਨ ਅ ਫਿਊ ਈਅਰਸ ਬਟ ਨਾਟ ਨਾਓ। ਕਿਹ ਜਾ ਕੇ ਨਾ ਇੱਕ ਸੀਨਿਕ ਸਪੋਟ ਆ, ਉੱਥੇ ਰੋਕੀ ਹੋ ਗੱਡੀ। ਕਿਦਾ ਲੱਗ ਰਿਹਾ ਫਾਈਨਲੀ ਇੱਥੇ ਆ ਕੇ? ਬਹੁਤ ਵਧੀਆ ਲੱਗ ਰਿਹਾ ਵਾ, ਡਿਫਰੈਂਟ ਡਿਫਰੈਂਟ ਵਿਊਜ਼ ਆ। ਲਾਈਕ ਜਦੋਂ ਆਪਾਂ ਸਾਡਾ, ਜੇ ਤੁਸੀਂ ਆ ਲੇਕ ਟੇਕਾਪੋ ਵਾਲਾ ਵਲੌਗ ਦੇਖਿਆ ਹੋਏਗਾ ਪਲੱਸ ਸਪ੍ਰਿੰਗਫੀਲਡ ਵਾਲਾ, ਉਹ ਡਿਫਰੈਂਟ ਐਕਸਪੀਰੀਅੰਸ ਸੀ। ਇਹ ਵਾਲਾ ਬਿਲਕੁਲ ਡਿਫਰੈਂਟ ਆ। ਅੱਜ ਡੇ ਵੀ ਬਹੁਤ ਸਨੀ ਆ ਔਰ ਵਧੀਆ ਵੈਦਰ ਆ। ਉਹ ਦੇਖੋ ਉੱਧਰ ਜੈਟ ਬੋਟਿੰਗ ਹੋ ਰਹੀ ਹੈ, ਕਿੰਨੀ ਸੋਹਣੀ ਲੱਗਦਾ ਪਿਆ। ਇੱਕ ਵਾਰ ਆਪਾਂ ਵੀ ਕੀਤੀ ਸੀਗੀ, ਬਟ ਇਸ ਵਾਰ ਆਪਾਂ ਜਸਟ ਰੀਕ੍ਰੀਏਸ਼ਨਲ ਪਰਪਸਿਸ ਲਈ ਆਏ ਹਾਂ, ਐਡਵੈਂਚਰਸ ਵਾਸਤੇ ਨਹੀਂ। ਬਟ ਹਾਂਜੀ ਬਾਬਾ ਜੀ, ਯਾਦ ਆ 360 ਡਿਗਰੀ ਸਪਿਨ ਕਰਦੇ ਹੁੰਦੇ ਆ ਉਤਰੋ ਇੱਧਰ ਨੂੰ ਲਿਆਉਂਦੇ ਹੁੰਦੇ? ਹਾਂਜੀ ਪੂਰਾ ਵਿੱਚ ਘੁਮਾ ਦਿੰਦੇ ਹਨ ਕੋਲ। ਹਾਂਜੀ ਸਾਨੂੰ ਇੱਧਰ ਲਿਆ ਜੀ, ਪਰ ਇਹ ਲੱਗਿਆ ਸੀ ਇਹ ਤੇ ਮੈਂ ਸਭ ਲੈ ਕੇ ਆਇਆ ਸੀ ਪਹਿਲੇ ਉਧਰ ਨੂੰ, ਕਿ ਫਿਕਸ ਸਾਈਡ ਕਿੱਧਰ ਨੂੰ ਆਇਆ ਦੋ ਪਾਸੇ। ਉਹ ਵਾਲਾ ਬ੍ਰਿਜ ਆ ਜਿੱਥੋਂ ਬੰਜੀ ਜੰਪਿੰਗ ਹੁੰਦੀ ਆ, ਅੱਜ ਨਹੀਂ ਦਿਖ ਰਿਹਾ ਮੇ ਬੀ ਕਿਉਂਕਿ ਵੀਕ ਡੇ ਆ ਨਾ, ਯੂਜੂਲੀ ਵੀਕਐਂਡ ਦੇ ਵਿੱਚ ਜ਼ਿਆਦਾ ਰਸ਼ ਹੁੰਦਾ। ਮੇਰੀ ਬਾਣੀ ਸੁੱਤੀ ਪਈ ਆ ਹਜੇ ਵੀ। ਪਿਆਰਾ ਲੱਗ ਰਿਹਾ ਨਾ ਮੰਮਾ? ਓਕੇ ਆ ਵਾਲੀ ਫੋਟੋਜ਼ ਵਾਲੀ ਜਗ੍ਹਾ 'ਤੇ ਪਿਕਚਰਸ ਕਲਿੱਕ ਕਰਵਾ ਕੇ ਹੁਣ ਆਪਾਂ ਜਾ ਰਹੇ ਨੇ ਅੱਗੇ। ਸੋ ਹੋਪਫੁਲੀ 3 ਵਜੇ ਤੱਕ, ਆਈ ਥਿੰਕ 3:15 ਤੱਕ ਪਹੁੰਚਾਂਗੇ, ਹੈ ਨਾ? 3:05 ਤੱਕ। ਓਕੇ 3:05 ਤੱਕ ਆਪਾਂ ਪਹੁੰਚ ਜਾਵਾਂਗੇ ਹੈਨਮਰ ਸਪ੍ਰਿੰਗਸ, ਅਤੇ ਅੱਗੇ ਕੰਟੀਨਿਊ ਕਰਾਂਗੇ ਵਲੌਗ ਉੱਥੇ। ਆਪਾਂ ਪਹੁੰਚ ਗਏ ਹੈਨਮਰ ਸਪ੍ਰਿੰਗਸ, ਪੂਲਸ ਤਾਂ ਆਪਾਂ ਨਹੀਂ ਜਾਵਾਂਗੇ ਕਿਉਂਕਿ ਠੰਡ ਬੜੀ ਆ। ਵੈਸੇ ਤਾਂ ਹੋਟ ਪੂਲਸ ਨੇ, ਬਟ ਨਹੀਂ ਆਪਾਂ ਪੂਲਸ ਲਈ ਪ੍ਰਿਪੇਅਰ ਹੋ ਕੇ ਬਿਲਕੁਲ ਵੀ ਨਹੀਂ ਆਏ। ਰਿਕਸ਼ਾ ਇਹ ਰਿਹਾ ਹੈਨਮਰ ਸਪ੍ਰਿੰਗਸ ਦਾ ਛੋਟਾ ਜਿਹਾ ਟਾਊਨ, ਇਹਨੂੰ ਹੈਨਮਰ ਸਪ੍ਰਿੰਗਸ ਵਿਲੇਜ ਵੀ ਕਹਿੰਦੇ ਆ। ਦੇਖਦੇ ਹਾਂ ਆਪਾਂ ਅੱਗੇ ਜਾ ਕੇ ਜੇ ਕੁਛ ਮਿਲ ਜਾਵੇ ਸਾਨੂੰ। ਵੈਸੇ ਤਾਂ ਸਨੋਅ ਪੈ ਚੁੱਕੀ ਆ ਕਿਉਂਕਿ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਬਰਫ਼ ਪਈ ਹੋਈ ਆ, ਆਈ ਥਿੰਕ ਪਿਘਲ ਰਹੀ ਆ ਹੁਣ ਤਾਂ, ਹੈ ਨਾ? ਉੱਪਰੋਂ 2 ਦਿਨ ਤੋਂ ਇੱਥੇ ਧੁੱਪ ਵੀ ਕਾਫ਼ੀ ਨਿਕਲੀ ਹੋਈ ਸੀਗੀ ਜਿਹਦੇ ਕਰਕੇ ਜ਼ਿਆਦਾ ਸਨੋਅ ਨਹੀਂ ਦਿਖ ਰਹੀ। ਫਾਈਨਲੀ ਆਪਾਂ ਹੈਨਮਰ ਸਪ੍ਰਿੰਗਸ ਪਹੁੰਚ ਗਏ ਹਾਂ। ਆਪਾਂ ਪੂਲ 'ਚ ਤਾਂ ਨਹੀਂ ਜਾਣਾ ਕਿਉਂਕਿ ਆਪਾਂ ਅਨਪ੍ਰੀਪੇਅਰਡ ਆ ਪੂਲਸ ਵਾਸਤੇ, ਔਰ ਵੈਸੇ ਵੀ ਪਾਣੀ ਕਰਕੇ ਆਪਾਂ ਹੋਟ ਪੂਲਸ 'ਚ ਨਹੀਂ ਜਾਣਾ, ਛੋਟੀ ਆ ਹਜੇ ਕਾਫ਼ੀ। ਜਦੋਂ ਥੋੜ੍ਹੀ ਜਿਹੀ ਵੱਡੀ ਹੋ ਜੂਗੀ ਉਸ 'ਤੇ ਦੇਖਾਂਗੇ, ਪ੍ਰੋਬੇਬਲੀ ਇਨ ਸਪ੍ਰਿੰਗ। ਉਵੇਂ ਹੀ ਬਸ ਥੋੜ੍ਹਾ ਜਿਹਾ ਇੱਥੇ ਘੁੰਮਾ ਫਿਰਾਂਗੇ, ਆਪਾਂ ਪਿਕਨਿਕ 'ਚ ਹੀ ਕਰਾਂਗੇ, ਉਸ ਤੋਂ ਬਾਅਦ ਆਪਾਂ ਘਰ ਚਲ ਜਾਵਾਂਗੇ। ਬਰਫ਼ ਇੱਥੇ ਸੰਡੇ ਨੂੰ ਪਈ ਸੀ, ਸੰਡੇ ਨੂੰ ਆਪਾਂ ਸਪ੍ਰਿੰਗਫੀਲਡ ਗਏ ਸੀ ਐਕਚੁਲੀ, ਅਤੇ ਹੁਣ ਤਾਂ ਕਾਫ਼ੀ ਬਰਫ਼ ਪਿਘਲ ਚੁੱਕੀ ਆ, ਇੰਨੀ ਜ਼ਿਆਦਾ ਨਹੀਂ ਹੈਗੀ ਐਜ਼ ਯੂ ਕੈਨ ਸੀ, ਹੈ ਨਾ? ਅਤੇ ਬਾਕੀ ਥੋੜ੍ਹੀ ਜਿਹੀ ਫੋਟੋਜ਼ ਕਲਿੱਕ ਕਰਾਂਗੇ। ਪਾਪਾ ਜੀ ਕਿਵੇਂ ਲੱਗ ਰਿਹਾ? ਪਰ ਮੈਨੂੰ ਲੱਗਾ ਸੀ ਸ਼ਾਇਦ ਬਰਫ਼ ਪਈ ਹੋਊਗੀ ਜ਼ਿਆਦਾ ਇੱਥੇ, ਪਰ ਠੀਕ ਆ, ਹੈ ਨਾ? ਬਾਣੀ ਨੂੰ ਲੈ ਕੇ ਆਉਂਦੇ ਕਿਉਂਕਿ ਬਾਣੀ ਦੀ ਬਰਫ਼ 'ਚ ਆਪਾਂ ਬਿਲਕੁਲ ਵੀ ਫੋਟੋਜ਼ ਨਹੀਂ ਕਲਿੱਕ ਕੀਤੀਆਂ ਸੀ ਕਿਉਂਕਿ ਉੱਥੇ ਜ਼ਿਆਦਾ ਠੰਡ ਹੁੰਦੀ ਸੀਗੀ। ਹੁਣ ਇਸ ਵਕਤ ਕਾਫ਼ੀ ਵਾਰਮ ਵੈਦਰ ਆ ਔਰ ਸਨੋਅ ਪਈ ਹੋਈ ਆ, ਅਤੇ ਆਪਾਂ ਉਹਨੂੰ ਉਠਾ ਕੇ ਉਹਦੀਆਂ ਫੋਟੋਜ਼ ਕਲਿੱਕ ਕਰਾਂਗੇ ਤਾਂ ਕਿ ਉਹਦੀ ਮੈਮਰੀ ਬਣ ਜਾਵੇ। ਜਦੋਂ ਵੱਡੀ ਹੋ ਕੇ ਦੇਖੂਗੀ ਸਾਡੇ ਆਹ ਵਾਲੇ ਵਲੌਗਸ, ਫਿਰ ਉਹ ਵੀ ਹੈਪੀ ਹੋਊਗੀ ਕਿ ਮੰਮੀ ਪਾਪਾ ਮੈਨੂੰ ਘੁੰਮਾ ਕੇ ਲੈ ਕੇ ਗਏ ਸੀਗੇ, ਮੇਰੀਆਂ ਫੋਟੋਜ਼ ਕਲਿੱਕ ਕੀਤੀਆਂ ਸੀਗੀਆਂ, ਅਸੀਂ ਪਿਕਨਿਕ 'ਤੇ ਗਏ ਸੀ। ਲੁੱਕ ਐਟ ਦਿਸ ਸਨੋਅ, ਛੋਟੀ ਜਿਹੀ ਪੋਨੀ ਕੀਤੀ ਆ ਮਿਲੇ। ਗੁੱਡ ਮਾਰਨਿੰਗ। ਓਏ ਬਾਣੀ ਮੂੰਹ ਅੱਖਾਂ ਧੁੱਪ ਹੈ। ਬਿਲਕੁਲ ਇੱਧਰ ਆ ਜਾਓ। ਉਹ ਦੇਖੋ ਨਿਆਣੇ ਕਿਵੇਂ ਸਾਈਕਲ ਚਲਾ ਰਹੇ ਨੇ ਠੰਡ 'ਚ, ਠੰਡ ਨਹੀਂ ਹੈ ਵੈਸੇ, ਵਾਰਮ ਹੀ ਹੈ। ਨਾਨੀ ਨੂੰ ਵੀ ਮਿਲ ਲਓ, 2 ਘੰਟੇ ਦੀ ਨੀਂਦ ਪੂਰੀ ਕਰਕੇ ਪੋਨੀ ਜੀ ਕਰਤੀ, ਨਹੀਂ ਤਾਂ ਬਾਲ ਪੱਟਣ ਲੱਗ ਪਈ ਹੁਣੇ ਆਪਣੇ। ਦਬਾਣੀ ਇੰਜੋਏ ਕਰਦੀ ਬਈ, ਕੀ ਸੋਚ ਪਈ ਹੋਈ ਆ?
ਅਸੀਂ ਵੀ ਚੱਲਦੇ ਹੈ। ਅੱਛਾ ਐਕਚੁਅਲੀ ਪੂਰੀ ਪਾਰਕ ਆ, ਤੁਸੀਂ ਇੱਥੇ ਆਓ, ਬੈਠੋ, ਕੈਂਪਿੰਗ ਕਰੋ। ਕੈਂਪਿੰਗ ਦਾ ਪਤਾ ਨਹੀਂ, ਪਰ ਪਿਕਨਿਕ ਜ਼ਰੂਰ ਬਣਾ ਸਕਦੇ ਹੋ। ਕਿਸੇ ਨੇ ਸਨੋਬਾਲ ਬਣਾ ਕੇ ਰੱਖੀ ਹੋਈ ਗੱਡੀ ਵੱਡੀ। ਵੈਸੇ ਹੈਨਮਰ ਏਰੀਆ ਬਹੁਤ ਜ਼ਿਆਦਾ ਸੋਹਣਾ ਅਤੇ ਸ਼ਾਂਤ ਏਰੀਆ। ਕ੍ਰਾਈਸਟ ਚਰਚ ਤੋਂ ਕਾਫੀ ਦੂਰ ਪੈ ਜਾਂਦਾ, ਆਲਮੋਸਟ 2.5 ਤੋਂ 3 ਘੰਟੇ ਦਾ ਰਸਤਾ। ਜੇ ਤੁਸੀਂ ਰੁਕ ਰੁਕ ਕੇ ਆਉਣਾ ਤਾਂ ਜ਼ਿਆਦਾ ਟਾਈਮ ਵੀ ਲੱਗ ਸਕਦਾ। ਇੱਥੇ ਮੋਸਟਲੀ ਟਰੈਕਿੰਗ ਆ ਅਤੇ ਹੌਟ ਪੂਲਸ ਐਂਡ ਸਲਾਈਡਸ ਆ। ਟਰੈਕਿੰਗ ਵੀ ਨਹੀਂ ਕਰ ਸਕਦੇ ਕਿਉਂਕਿ ਮੁਸ਼ਕਿਲ ਹੋ ਜਾਂਦਾ। ਪ੍ਰੈਮ ਕਈ ਜਗ੍ਹਾ ਜਾ ਸਕਦਾ, ਕਈ ਜਗ੍ਹਾ ਨਹੀਂ ਜਾ ਸਕਦਾ। ਜਿੱਦਾਂ ਹੁਣ ਵੁੱਡਲੈਂਡ ਵਾਕ ਆ, ਇਹਨਾਂ ਨੇ ਲਿਖਿਆ ਨਹੀਂ ਹੋਇਆ, ਨਹੀਂ ਤਾਂ ਯੂਜਲੀ ਲਿਖਿਆ ਹੁੰਦਾ ਕਿੰਨੀ ਲੌਂਗ ਆ ਕਿੰਨੀ ਨਹੀਂ ਆ, ਪਰ ਇਹਨਾਂ ਨੇ ਬਿਲਕੁਲ ਲਿਖਿਆ ਨਹੀਂ ਪਿਆ। ਪਰ ਬਹੁਤ ਜ਼ਿਆਦਾ ਵਧੀਆ ਏਰੀਆ, ਝਰਨੇ ਦੀ ਆਵਾਜ਼ ਵੀ ਸੁਣ ਸਕਦੇ ਤੇ ਨੀਚੋ, ਲਾਈਕ ਛੋਟਾ ਸੂਆ ਜਿੱਦਾਂ ਕਹਿੰਦੇ ਨਾ ਆਪਣੇ ਪੰਜਾਬ, ਸੂਆ ਵਗਦਾ ਹੁੰਦਾ ਉੱਦਾਂ ਵਗਦਾ ਪਿਆ। ਸੂਆ ਵੀ ਨਹੀਂ, ਇਹਦਾ ਬਹੁਤ ਛੋਟਾ, ਅਤੇ ਉੱਤੇ ਛੋਟਾ ਜਿਹਾ ਬ੍ਰਿਜ ਬਣਿਆ ਪਿਆ ਦੇਖੋ। ਉੱਧਰੋਂ ਸਾਰਾ ਉੱਪਰੋਂ ਪਾਣੀ ਆ ਰਿਹਾ ਅਤੇ ਇੱਧਰ ਨੂੰ ਜਾ ਰਿਹਾ। ਕੁਦਰਤ ਦੇ ਰੰਗ ਆ, ਇੱਧਰੋਂ ਪਾਣੀ ਆਉਂਦਾ ਇੱਧਰ ਨੂੰ। ਟਰੈਕ ਐਕਚੁਅਲੀ ਸਲਿਪਰੀ ਹੈ ਕਿਉਂਕਿ ਬਹੁਤ ਆਈਸੀ ਫਲੋਰ ਹੋਇਆ ਪਿਆ। ਇੱਕ ਆ ਵੀ ਬ੍ਰਿਜ ਬਣਾਇਆ ਹੋਇਆ ਟਰੈਕ ਜਾਣ ਲਈ, ਜੇ ਕਿਸੇ ਨੇ ਉਸ ਸਾਈਡ ਤੋਂ ਆਉਣਾ ਹੋਵੇ। ਇਹ ਟਰੈਕ 'ਤੇ ਜਾਣ ਲਈ ਤੁਹਾਨੂੰ ਇੱਧਰ ਉੱਪਰ ਜਾਣਾ ਪੈਣਾ, ਇੱਥੋਂ ਫਿਲਹਾਲ ਅਸੀਂ ਜਾ ਨਹੀਂ ਰਹੇ। ਨੈਕਸਟ ਟਾਈਮ ਜਦੋਂ ਬਾਣੀ ਥੋੜ੍ਹੀ ਵੱਡੀ ਹੋ ਜਾਊਗੀ ਉਦੋਂ ਪੱਕਾ ਜਾ ਕੇ ਆਵਾਂਗੇ। ਮਤਲਬ ਕੋਈ ਸਾਰਾ ਛੋਟਾ ਜਿਹਾ ਸੂਆ ਇੱਦਾਂ ਵਗਦਾ ਪਿਆ। ਚਲੋ ਅਸੀਂ ਹੁਣ ਵਾਪਸ ਚੱਲਦੇ ਹਾਂ। ਲਾਸਟ ਟਾਈਮ ਇੱਦਾਂ ਸਨੋਈ ਟਰੈਕ 'ਤੇ ਮੈਂ ਮਾਊਂਟ ਬੂਲਰ ਆਸਟ੍ਰੇਲੀਆ ਦੇ ਵਿੱਚ ਗਿਆ ਸੀਗਾ, ਉੱਥੇ ਵੀ ਉੱਪਰ ਜਾ ਕੇ 3.5-4 ਘੰਟੇ ਦਾ ਟਰੈਕ ਹੈ ਵਨ ਸਾਈਡ, ਪਰ ਉਹ ਵੀ ਮੈਂ ਪੂਰਾ ਨਹੀਂ ਕਰ ਪਾਇਆ ਸੀਗਾ। ਲਾਈਕ ਆਈ ਥਿੰਕ ਹਾਫ ਟਰੈਕ ਦੇ ਵਿੱਚੋਂ ਵਾਪਸ ਆ ਗਿਆ, ਕਿਉਂਕਿ ਮੇਰੇ ਨਾਲ ਜਿਹੜੇ ਫਰੈਂਡ ਸੀਗੇ ਸਾਰੇ ਥੱਕ ਗਏ ਸੀਗੇ। ਇਹ ਕਹਿੰਦੇ ਸੀਗੇ ਕਿ ਜਾਂ ਤਾਂ ਇੱਥੇ ਰੁਕ ਜਾਓ ਜਾਂ ਤਾਂ ਵਾਪਸ ਚੱਲ ਜਾਓ, ਫਿਰ ਅਸੀਂ ਵਾਪਸ ਜਾਣ ਦਾ ਡਿਸਾਈਡ ਕੀਤਾ ਸੀਗਾ। ਹੇ ਬਾਨੀ, ਬਾਨੀ ਹੈਡ ਅ ਮੈਲਟ ਡਾਊਨ ਨਾ ਬਾਨੀ। ਹੁਣ ਬਾਨੀ ਨੂੰ ਅਸੀਂ ਕੂਲ ਡਾਊਨ ਕਰ ਰਹੇ ਹਾਂ ਮੈਲਟ ਡਾਊਨ ਤੋਂ ਬਾਅਦ। ਪਹਿਲਾਂ ਆਪਾਂ ਹੁਣ ਲੰਚ ਕਰਾਂਗੇ ਇੱਥੇ, ਠੀਕ ਆ? ਇੱਥੇ ਹਲਕੀ ਹਲਕੀ ਧੁੱਪ ਵੀ ਆ, ਉੱਥੇ ਬਿਲਕੁਲ ਹੀ ਠੰਡਾ ਠੰਡਾ ਆ। ਆਪਾਂ ਆਪਣਾ ਲੰਚ ਲੁੰਚ ਸਭ ਕੁਛ ਘਰੋਂ ਲੈ ਕੇ ਆਈਦਾ ਜਦੋਂ ਆਪਾਂ ਬਾਹਰ ਘੁੰਮਣ ਜਾਈਦਾ ਮੋਸਟਲੀ, ਹੈ ਨਾ? ਅਸੀਂ ਸਵੇਰੇ ਸਵੇਰੇ ਬਣਾਏ ਸੀ ਪਰੌਂਠੇ, ਮੰਮੀ ਨੇ ਬਣਾਈ ਸੀ ਚਟਨੀ, ਮੈਂ ਬਣਾਏ ਸੀ ਪਰੌਂਠੇ, ਚਾਹ ਆਪਾਂ ਲੈ ਕੇ ਨਹੀਂ ਆਏ। ਅਸੀਂ ਸੋਚਿਆ ਸੀ ਕੌਫੀ ਮਿਲ ਜੂਗੀ, ਪਰ ਆਈ ਥਿੰਕ ਸਾਰੀਆਂ ਕੌਫੀ ਵਾਲੀਆਂ ਸ਼ੌਪ ਬੰਦ ਆ, ਹੈ ਨਾ? ਜੇ ਮਿਲੂਗੀ ਤਾਂ ਅੰਦਰੋਂ ਮਿਲੂਗਾ। ਹਾਂ ਕੋਈ ਗੱਲ ਨਹੀਂ, ਚਲੋ ਬੈਗ ਖੋਲੋ। ਠੀਕ ਹੋ ਬੇਟਾ? ਠੀਕ ਠਾਕ ਬਾਨੀ। ਚਿਲਿੰਗ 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 ਮੋਡ। ਪਿਕਨਿਕ ਟਾਈਮ। ਇਹ ਮੰਮਾ ਨੇ ਗਾਜਰਾਂ ਦਾ ਅਚਾਰ ਘਰੇ ਪਾਇਆ ਸੀਗਾ, ਔਰ ਇਹ ਬਹੁਤ ਟੇਸਟੀ ਬਣਿਆ, ਬਹੁਤ ਜ਼ਿਆਦਾ। ਪਾਪੇ ਤੁਸੀਂ ਖਾਣਾ ਹੈ ਭਲਾ? ਚਟਨੀ ਨਹੀਂ ਖਾਣੀ ਨਾ? ਚਟਨੀ ਮੈਂ ਖਾਣੀ। ਅੰਦਰ ਬੁੱਕਸ ਪਈਆਂ ਹੋਈਆਂ, ਲਾਈਕ ਜੇ ਤੁਹਾਨੂੰ ਕੋਈ ਕਿਸੇ ਬੁੱਕ ਦੀ ਲੋੜ ਹੈਗੀ ਹੈ ਤੁਸੀਂ ਲੈ ਕੇ ਜਾ ਸਕਦੇ ਹੋ, ਜਾਂ ਤੁਹਾਡੇ ਕੋਲ ਕੋਈ ਐਕਸਟਰਾ ਬੁੱਕ ਹੈਗੀ ਹੈ ਤੁਸੀਂ ਇੱਥੇ ਰੱਖ ਸਕਦੇ ਹੋ। ਦੇਖੋ ਸਾਰੀ ਓਨੈਸਟੀ ਆ, ਲਿਜਾਣ ਨੂੰ ਬੰਦਾ ਇੱਦਾਂ ਲੈ ਵੀ ਜਾਵੇ ਤਾਂ ਕਦੀ ਮੋੜੇ ਵੀ ਨਾ, ਪਰ ਦੇਖੋ ਇਹ ਇਸ ਦੇਸ਼ ਦੀ ਖਾਸ ਗੱਲ ਆ।
घूमना आ ਆਪਾਂ ਪੂਰੀ ਗੱਲ ਸਲਾਈਡਸ ਨੂੰ ਯੂਜ਼ ਨਹੀਂ ਕਰਨਾ ਉਹਨਾਂ ਨੇ ਸਾਨੂੰ ਕਹਿਤਾ ਸੀਗਾ ਠੀਕ ਹੈ ਕੋਈ ਗੱਲ ਨਹੀਂ ਅਤੇ ਫਿਲਹਾਲ ਇੱਥੇ ਲਿਖਿਆ ਹੋਇਆ ਪੂਲ ਕਲੋਜ਼ਡ ਪ੍ਰਾਈਵੇਟ ਇਵੈਂਟ ਆਈ ਥਿੰਕ ਕਿਸੇ ਨੇ ਬਹੁਤ ਪੂਰਾ ਪੂਲ ਬੁੱਕ ਕੀਤਾ ਹੋਣਾ ਆਪਣੇ ਪ੍ਰਾਈਵੇਟ ਇਵੈਂਟ ਲਈ ਵਾਓ ਇਹ ਵੀ ਵਧੀਆ ਇੱਥੇ ਲੋਕ ਸਵਿਮਿੰਗ ਵਗੈਰਾ ਕਰਦੇ ਆ ਐਨੂਅਲ ਸਵਿਮਿੰਗ ਪਾਸਿਸ ਵਗੈਰਾ ਮਿਲ ਜਾਂਦੇ ਆ ਫਿਰ ਤੁਸੀਂ ਅਨਲਿਮਿਟਿਡ ਫਨ ਕਰ ਸਕਦੇ ਹੋ ਪ੍ਰਾਈਜ਼ ਵਗੈਰਾ ਇਹਨਾਂ ਦੀ ਵੈਬਸਾਈਟ ਦੇ ਉੱਤੇ ਮੈਂਸ਼ਨ ਹੋਣੇ ਆ ਆਲਰੇਡੀ ਦੇਖੋ ਇੱਧਰ ਸਲਾਈਡਸ ਆ ਮੰਮਾ ਜੀ ਪਾਪਾ ਜੀ ਕਿਵੇਂ ਬਹੁਤ ਵਧੀਆ ਵਧੀਆ ਪਾਪਾ ਜੀ ਨਜ਼ਾਰੇ ਬਹੁਤ ਮਜ਼ਾ ਆਇਆ ਉਹ ਇੱਧਰ ਆ ਗਏ ਹਾਂ ਦਿਨ ਵੀ ਵਧੀਆ ਸੀਗਾ ਹਨਾ ਵਧੀਆ ਧੁੱਪ ਨਿਕਲਿਓ ਸੀ ਜਿਹੜਾ ਮਾਊਂਟ ਹੱਟ ਵੀ ਉੱਥੇ ਤਾਂ ਬਰਫ ਹੀ ਸੀ ਉੱਥੇ ਹਾਂਜੀ ਹਾਂ ਆ ਦੇਖੋ ਓ ਦੇਖੋ ਇੱਧਰ ਬਾਕੀ ਛੋਟੀ ਛੋਟੀ ਜਗ੍ਹਾ ਬਣੀ ਹੋਈ ਆ ਜਿਹਦੇ ਵਿੱਚ ਛੋਟੇ ਛੋਟੇ ਪੂਲਸ ਨੇ ਸਪਾ ਵਾਲੇ ਹੌਟ ਪੂਲਸ ਬੈਠ ਕੇ ਲੋਕ ਇੰਜੋਏ ਕਰ ਰਹੇ ਆ ਓਬਵੀਅਸਲੀ ਆਪਾਂ ਫਿਲਮ ਨਹੀਂ ਕਰਾਂਗੇ ਕਿਸੇ ਦੀ ਪ੍ਰਾਈਵੇਸੀ ਆ ਬਟ ਯੈਸ ਦਿਸ ਇਜ਼ ਹੈਂਡਮਰ ਸਪ੍ਰਿੰਗਸ ਥਰਮਲ ਪੂਲਸ ਐਂਡ ਸਪਾ ਇੱਦਾਂ ਛੋਟੇ ਛੋਟੇ ਪੂਲਸ ਬਣਾਏ ਹੋਏ ਆ ਇਮੈਜਿਨ ਕਰੋ ਜਦੋਂ ਪਰਸੋਂ ਬਰਫ ਪਈ ਹੋਣੀ ਹੈ ਅਤੇ ਸਾਰੇ ਆਸੇ ਪਾਸੇ ਬਰਫ ਵਿੱਚ ਹੌਟ ਪੂਲਸ ਹੈ ਨਾ ਕਿੰਨਾ ਨਜ਼ਾਰੇ ਵਾਲਾ ਉਹ ਹੋਣਾ ਵਾ ਵਿਊ ਬਾਕੀ ਇਹ ਵਾਲੇ ਜਿਹੜੇ ਹੈਗੇ ਨਾ ਪੂਲਸ ਇਹ ਐਕਚੁਲੀ ਜਿਹੜੇ ਆ ਨੈਚੁਰਲ ਪੂਲਸ ਹੈ ਜੋ ਸਲਫਰ ਸਿਲੀਕਾ ਸੋਡੀਅਮ ਫਲੋਰਾਈਡ ਕੈਲਸ਼ੀਅਮ ਮੈਗਨੀਸ਼ੀਅਮ ਪੋਟੈਸ਼ੀਅਮ ਵਗੈਰਾ ਸਭ ਕੁਛ ਆ ਔਰ 33 ਡਿਗਰੀ ਸੈਲਸੀਅਸ ਟੈਂਪਰੇਚਰ ਆ ਵਿਚ ਇਜ਼ ਕੁਆਇਟ ਗੁੱਡ ਹੈਲੋ ਅਸ਼ੂ ਆਈ ਹੋਪ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ ਜੇ ਲੱਗੀ ਹੈ ਤਾਂ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਟੂ ਆਰ ਚੈਨਲ ਆ ਲਿਟਲ ਦੁਨੀਆ ਐਂਡ ਲੈਟਸ ਗਰੋ ਦਿਸ ਫੈਮਿਲੀ ਟੁਗੈਦਰ ਅਤੇ ਬਾਕੀ ਤੁਸੀਂ ਸਾਡੀ ਲੇਕ ਟਿਕਾਪੋ ਵਾਲੀ ਵੀਡੀਓ ਸਪਰਿੰਗਫੀਲਡ ਵਾਲੀ ਸਨੋ ਵਾਲੀ ਵੀਡੀਓ ਵੀ ਜ਼ਰੂਰ ਦੇਖਣਾ ਔਰ ਕਾਫੀ ਸਾਰੀ ਆਪਾਂ ਕ੍ਰਾਈਸਟਚਰਚ ਦੀ ਪਲੇਸਿਸ ਨੂੰ ਕਵਰ ਕਰਦੇ ਰਹਿੰਦੇ ਹਾਂ ਸ਼ੋਰਟ ਵੀਡੀਓਜ਼ ਦੇ ਵਿੱਚ ਸ਼ੋਰਟ ਵਲੋਗਸ ਦੇ ਵਿੱਚ ਪਲੀਜ਼ ਉਹਨਾਂ ਵੀਡੀਓਜ਼ ਨੂੰ ਵੀ ਜ਼ਰੂਰ ਦੇਖਣਾ ਅਤੇ ਸਾਡੇ ਚੈਨਲ ਨੂੰ ਸ਼ੇਅਰ ਕਰੋ ਆਪਣੇ ਫਰੈਂਡਸ ਐਂਡ ਫੈਮਿਲੀਜ਼ ਦੇ ਨਾਲ ਲਾਈਕ ਕਰੋ ਸਬਸਕ੍ਰਾਈਬ ਕਰੋ ਐਂਡ ਲੈਟਸ ਗਰੋ ਦਿਸ ਫੈਮਿਲੀ ਟੁਗੈਦਰ ਅਸੀਂ ਇੰਸਟਾਗ੍ਰਾਮ 'ਤੇ ਵੀ ਹਾਂ ਸਾਡੇ ਹੈਂਡਲ ਦਾ ਨਾਮ ਹੈ ਆਰ ਲਿਟਲ ਦੁਨੀਆ ਆਰ ਅੰਡਰਸਕੋਰ ਲਿਟਲ ਅੰਡਰਸਕੋਰ ਦੁਨੀਆ ਅਤੇ ਸੀ ਯੂ ਨੈਕਸਟ ਟਾਈਮ ਐਟ ਸਮ ਅਨਦਰ ਪਲੇਸ ਮੇ ਬੀ ਅ ਫੈਮਿਲੀ ਵਲੋਗ ਮੇ ਬੀ ਫੈਸਟਿਵ ਵਲੋਗ ਮੇ ਬੀ ਅ DIY ਫੋਟੋਸ਼ੂਟ ਵੀ ਡੋਂਟ ਨੋ ਯੈਟ ਬਟ ਯੈਸ ਸੀ ਯੂ ਨੈਕਸਟ ਟਾਈਮ ਅੰਟਿਲ ਦੈਨ ਗੁੱਡ ਬਾਏ